सत श्री अकाल किसान वीरो, स्वागत है तुहाडे अपने चैनल प्रोग्रेसिव फार्मर दे विच। जिहड़े किसान वीर पहली बार इस चैनल ते आए हैं, किरपा करके चैनल नूं सबसक्राइब करके घंटी वाला बटन जरूर दबा लो ताकि आने वाली महत्वपूर्ण जानकारियां तुहाडे तक पहुँचदियां रहन। लो जी वीर जी, अज मैं सोनू पशुआं दे दुध वधाउण दा तरीका दस रहा कि ਜਿਹੜੀਆਂ मैसां घट दुध दिंदियां ने उन्हां दा दुध किवें वधाया जावे। बाजार विच मार्केट विच बहुत तरीके आउंदे ने, ਜਿਹੜੇ तरीके के बहुत महंगे ने। मेरे वर्गे गरीब किसान वो तरीके नहीं अपना सकते, इसलिए मैं सोनू घर विच हरेक चीज़ जो घर विच उपलब्ध होवे वो चीज़ां तो दुध वधाउण दा तरीका दस रहा। लो जी बाई जी, तुसीं ये तरीका सुनो कि अपनियां मੱਝਾਂ किवें दुध वध सकण। एक सस्ता ते आसान तरीका जो हरेक किसान भरा बना सकदा। हरेक दे घरे ये चीज़ां आम मिल जांदियां ने अपनी रसोई दे विचों। लो जी देखो जी, ये बाई जी अपनी कणक दा दलिया, पहला कणक दा दलिया अपने अग दे उत्ते रिझा लेना। आ चुल्हे उत्ते मैंने पतीले च ये दलिया रिझा लिया। घंटा डेढ़ घंटे दे विच ये रिझ के दलिया बन गया। इस तरह आ देखो बाई जी, ऐ दलिया बन गया। ਇਹਦੇ ਵਿੱਚ ਆ ਚੀਜ਼ਾਂ ਨੇ ਬਾਈ ਜੀ। ਪਹਿਲੀ ਚੀਜ਼ ਆ ਤਾਰਾ ਮੀਰਾ। ਇਹ ਤਾਰਾ ਮੀਰਾ ਪੀਸਿਆ ਹੋਇਆ ਮੈਂ ਮਿਸਕੀ ਦੇ ਵਿੱਚ ਪੀਸ ਲਿਆ ਤੀ ਇਹ, ਤੇ ਕਿਉਂਕਿ ਉਹ ਦਾਣੇ ਮੋਟੇ ਕਈ ਗੱਲ ਪਸ਼ੂ ਗੋਹੇ ਵਿੱਚ ਕੱਢ ਦਿੰਦਾ, ਇਸ ਕਰਕੇ ਮੈਂ ਪੀਸ ਲਿਆ। ਇਹ ਪੀਸਿਆ ਹੋਇਆ ਤਾਰਾ ਮੀਰਾ। ਆ ਮਿੱਠਾ ਸੋਡਾ ਬਾਈ ਜੀ, ਜੋ ਆਪਣੇ ਘਰਾਂ ਵਿੱਚ ਆਮ ਮਿਲ ਜਾਂਦਾ। ਤਾਰਾ ਮੀਰਾ ਆਮ ਮਿਲ ਜਾਂਦਾ, ਇਹ ਮਿੱਠਾ ਸੋਡਾ ਆਮ ਮਿਲ ਜਾਂਦਾ। ਆ ਆਪਣਾ ਸਰਸੋਂ ਦਾ ਤੇਲ ਆ, ਸਰੋਂ ਦਾ ਤੇਲ ਆ ਬਾਈ ਜੀ। ਆ ਸ਼ੱਕਰ ਆ। ਇਹ ਚਾਰੇ ਆਈਟਮਾਂ, ਪੰਜਵਾਂ ਦਲੀਆ ਆਪਣੇ ਹਰੇਕ ਕਿਸਾਨ ਦੇ ਘਰੇ ਆਮ ਹੁੰਦਾ। ਕੋਈ ਜ਼ਿਆਦਾ ਚੀਜ਼ਾਂ ਮਹਿੰਗੀਆਂ ਨਹੀਂ ਜੇ ਆਪਾਂ ਜਿਹੜੀਆਂ ਆਪਾਂ ਲੈ ਨਾ ਸਕੀਏ। ਇਹ ਸਸਤੀਆਂ ਚੀਜ਼ਾਂ ਨੇ ਬਾਈ ਜੀ। ਇਸ ਕਰਕੇ ਇਹ ਆਪਾਂ ਪਸ਼ੂ ਨੂੰ ਸੂਣ ਤੋਂ ਪਹਿਲਾਂ ਵੀ ਦੇ ਸਕਦੇ ਹਾਂ ਤੇ ਪਸ਼ੂ ਨੂੰ ਜਦੋਂ ਸੂਪੇ ਉਦੋਂ ਵੀ ਦੇ ਸਕਦੇ ਹਾਂ। ਜਿਹੜੀਆਂ ਮੈਸਾਂ 6 7 8 ਲੀਟਰ ਦੁੱਧ ਦਿੰਦੀਆਂ ਨੇ, ਇਹ ਭੋਜਨ ਇਹ ਪਦਾਰਥ ਦਿੱਤੇ ਤੋਂ ਬਾਅਦ ਉਹ ਆਸਾਨੀ ਨਾਲ 10 ਲੀਟਰ 12 ਲੀਟਰ ਦੁੱਧ ਦੇਣ ਲੱਗ ਜਾਂਦੇ ਨੇ। ਸਾਡੇ ਮੈਂਸ ਤੀ ਇੱਕ ਜਿਹਨੂੰ 6 7 ਲੀਟਰ ਦੁੱਧ ਮਸਾਂ ਦਿੰਦੀ ਤੀ, ਉਹ ਮੈਂ ਉਹਨੂੰ ਇਹ ਪਦਾਰਥ ਦਿੰਦਾ ਰਿਹਾ। ਉਹ ਅੱਜ 11 ਲੀਟਰ ਕਦੇ 10 ਲੀਟਰ ਦੁੱਧ ਆਸਾਨੀ ਨਾਲ ਦੇ ਰਹੀ ਆ। ਕੋਈ ਇਹ ਮਹਿੰਗਾ ਨਹੀਂ ਬਾਈ ਜੀ। ਹੁਣ ਇਹਨੂੰ ਦੇਣ ਦਾ ਤਰੀਕਾ ਦੱਸਦਾ ਮੈਂ। ਆ ਲਓ ਜੀ, ਇਹ ਆਪਾਂ ਦਲੀਆ ਦੇਖ ਲਿਆ ਤੁਸੀਂ ਨੇ। ਇਹ ਦਲੀਏ ਦੇ ਵਿੱਚ ਇੰਨੀ ਕੁ ਸ਼ੱਕਰ, कम से कम बाटी क शक्कर दी, जिन्ना को पशु खा ले मिठा। ये इन्नी क शक्कर आपां ने इहदे विच रला देनी आ। ते उस तो बाद ये सरों दा तेल आ बाई जी, चाहे माड़ा मोटा वध घट हो जाए कोई डर नहीं। कौली क तेल दी ये आपां ने इहदे विच रला देनी आ बाई जी। उस तो बाद आ मिठा सोडा बाई जी। मिठा सोडा तुसीं जरूरत अनुसार ही पाउणा। ज़्यादा तां इह डंगर नूं मोक भी ला सकदा। ਜਿਹੜੇ ਡੰਗਰ ਨੂੰ ਮੋਕ ਲੱਗੀ ਹੋਵੇ ਉਹ ਨੂੰ ਨਾ ਪਾਵੇ। ਜਿਹੜਾ ਡੰਗਰ ਗੋਹਾ ਕਰਦਾ ਕਰਦਾ ਉਹਨੂੰ ਪਾ ਦੇ। 1 ਚਮਚਾ ਚਾਹੇ 2 ਚਮਚੇ, ਇਹ 2 ਚਮਚੇ ਆਪਾਂ ਮਿੱਠੇ ਸੋਡੇ ਦੇ ਇਹਦੇ ਵਿੱਚ ਵਰਤ ਸਕਦੇ ਹਾਂ। ਉਸ ਤੋਂ ਬਾਅਦ ਇਹ ਤਾਰਾ ਮੀਰਾ ਬਾਈ ਜੀ। ਤਾਰਾ ਮੀਰਾ ਤੁਸੀਂ ਪਾ ਸਕਦੇ ਹੋ 7 8 ਚਮਚੇ ਪਾ ਦਿਓ, 6 ਪਾ ਦਿਓ। ਇਹਦੇ ਨਾਲ ਕੋਈ ਨੁਕਸਾਨ ਨਹੀਂ ਡੰਗਰ ਨੂੰ, ਕਿਉਂਕਿ ਇਹ ਵਧੀਆ ਪਦਾਰਥ ਅੱਗੇ ਸਿਆਣੇ ਬਜ਼ੁਰਗ ਖੇਤਾਂ 'ਚ ਆਮ ਤਾਰਾ ਮੀਰਾ ਬੀਜਿਆ ਕਰਦੇ ਤੇ ਵੇ। ਇਸ ਕਰਕੇ ਇਹ ਇੱਕ ਅੱਧਾ ਚਮਚਾ ਵੱਧ ਵੀ ਪੈ ਜੇ ਤਾਂ ਵੀ ਕੋਈ ਡਰ ਨਹੀਂ ਬਾਈ ਜੀ। ਇਹ ਲਓ ਜੀ, ਹੁਣ ਮੈਨੇ 8 10 ਚਮਚੇ ਇਹ ਤਾਰਾ ਮੀਰਾ ਦੇ ਪਾਤੇ। ਹੁਣ ਇਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰੋ। ਇਸ ਤਰ੍ਹਾਂ ਚੰਗੀ ਤਰ੍ਹਾਂ ਰਲਾ ਕੇ ਫਿਰ ਆਪਾਂ ਇਹ ਡੰਗਰ ਨੂੰ ਖਵਾ ਸਕਦੇ ਹਾਂ ਬਾਈ ਜੀ। ਜੇ ਡੰਗਰ ਨਾ ਵੀ ਖਾਵੇ ਤਾਂ ਖਾਊਗਾ ਬਾਈ, ਬਹੁਤ ਵਧੀਆ ਭੋਜਨ ਆ। ਬੰਦਿਆਂ ਦੇ ਖਾਣ ਵਰਗੀ ਭੋਜਨ ਹੈ ਇਹ, ਕੋਈ ਮਾੜਾ ਨਹੀਂ। ਤੇ ਜੇ ਨਹੀਂ ਖਾਊਗਾ ਤਾਂ ਆਪਾਂ ਤੂੜੀ ਉੱਤੇ ਸੁੱਟ ਕੇ ਇਹਨੂੰ ਡੰਗਰ ਨੂੰ ਖਵਾ ਸਕਦੇ ਹਾਂ। ਜੇ ਤੁਸੀਂ ਇਹ ਤਰੀਕਾ ਵਰਤੋਗੇ, ਇਹ ਤਰੀਕਾ ਬਹੁਤ ਸਸਤਾ ਤੇ ਬਹੁਤ ਹੀ ਆਸਾਨ ਆ। ਇਸ ਨਾਲ ਤੁਹਾਡੇ ਡੰਗਰ 2-4 ਲੀਟਰ ਦੁੱਧ ਜ਼ਰੂਰ ਬਚ ਜਾਣਗੇ ਬਾਈ ਜੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਹਨੂੰ ਸ਼ੇਅਰ ਤੇ ਲਾਇਕ ਜ਼ਰੂਰ ਕਰਿਓ। ਮੈਂ ਤੁਹਾਡਾ ਆਪਣਾ ਵੀਰ ਆ, ਗਰੀਬ ਕਿਸਾਨ ਆ। ਤੇ ਇਹ ਸਸਤੀਆਂ ਚੀਜ਼ਾਂ ਨਾਲ ਆਪਾਂ ਆਪਣੇ ਡੰਗਰਾਂ ਦਾ
ਦੁੱਧ ਵਧਾ ਸਕਦੇ ਹਾਂ। ਸਤਿ ਸ੍ਰੀ ਅਕਾਲ ਬਾਈ ਜੀ।